वाहेगुरु जी का खालसा, वाहेगुरु जी की फतेह। बहुत सारे तुहाडे मैसेज आउंदे ने, फोन आउंदे ने, तुसी अपना दुख अपना एहसास मेरे नाल सांझा करदे हो। आपां दीप बारे गल्लां करदे हां। ये सिलसिला 15 फरवरी तो लगातार ही चल रहा। मैं थोनू जिन्हें भी वीडियो बनाए ने उन्हां दे विच यही गल दसदा हां कि दीप दी याद दे विच बहुत सारे गुरमत समागम हो रहे ने। भोग पाए जा रहे ने वख वख गुरु घर वख वख पिंडां दे विच। कई जगह ते मैनू भी बुलाया जांदा ते मैं हाजिर होना उत्थे। किते कोई ढाडी दरबार हुंदा है, किते कोई होर जो दीप नू प्यार करन वाले ने ओह समागम रखदे ने। इस सारे कासे दे विच कुछ गल्लां ने जिहड़ियां ओ इदू वधेरे मैनू लगदा कि जरूरी ने, वधेरे सार्थक ने, जिहड़ियां आपां नू करनियां चाहीदियां ने। दीप दे जाण दा जिहड़ा दुख है ओह तां सारी जिंदगी इसे ही तरह रहूगा। जिन्नी भी किसी की उम्र है, जिन्नी भी जिंदगी असीं ज्योवांगे, दीप दियां गल्लां ही करते रहांगे। मैनू नहीं लगता कि साढ़े चो बहुत सारे लोग है जिहड़े वो दीप नू कदे भुल पाउणगे जां उहदे इस दुख दा जिहड़ा एक उहदा एक घेरा सिरजिया गया जां एक संसार सिरजिया गया साढ़े मनां दे अंदर, उहदे चों असीं निकल पावांगे जां कदे कोशिश भी करांगे इहदे चों निकलण दी। मैनू नहीं लगता कि इदां होऊगा। पर नाल दी नाल इह गल वी है कि असीं खुद भी नहीं चाहुंदे, क्योंकि जिन्ना असीं दीप नू प्यार करदे हां असीं नहीं चाहुंदे कि असीं उहदे मोह पाश चों निकलीए, उहदे इस अहसास तों उहदियां यादां दे घेरे चों निकलीए। पर नाल दी नाल इह गल वी जरूरी है कि असीं बहुत सारे काम करने ने, बहुत सारियां जिम्मेवारियां ने साडियां जिहड़ियां असीं निभाउणियां ने। तुसीं भी सारिया ने अपने अपने काम करने ने परिवारां दे विच, ते इस सारे कुछ दे चलदियां कुछ इस किस्म दे काम भी ने जिहड़े दीप दी सोच नू समर्पित होने चाहीदे ने, दीप दी शख्सियत नू समर्पित होने चाहीदे ने। जां जदों साडी नौजवान पीढ़ी ये नारा लाउंदी है दीप नू याद करदियां कि दीप सिद्धू तेरी सोच ते पहरा देंगे ठोक के, तां उहदे नाल इह गल मैं हमेशा करनी चाहुंदा हुंदा कि उह इह गल समझण कि दीप सिद्धू दी सोच सी की जां है की। तां इस विषय ते बहुत लंमियां गल्लां हो सकदियां ने, बहुत वड्डे सैमीनार हो सकदे ने और बहुत वड्डी एक लड़ी हो सकती है विचार वटांदरे दी, और हुंदी भी रहूगी, वह चलती रहूगी हमेशा दुनिया दे विच। जिथे जिथे भी दीप नू प्यार करन वाले बैठे ने, पंजाब नू प्यार करन वाले बैठे ने, धर्म नू प्यार करन वाले बैठे ने, गुरु साहब दे फलसफे ते चलण वाले बैठे ने, तो इस लड़ी दे विच मेरे तो बहुत सारे बीबियां भैणां बच्चे नौजवान ये गल पुछते होंगे ने कि सानू कुछ किताबां दसो जिहड़ियां असीं पढ़ सकीए। वो बेशक इस गल नू इदां भी पुछते ने कि सानू ये गल वो किताबां दे नां दसो जिहड़ियां दीप सिद्धू ने पढ़ियां सी जां वो पढ़दा हुंदा सी। तां मैं ये गल कहना हुंदा कि ये गल कोई बहुती महत्वपूर्ण नहीं कि दीप सिद्धू ने किहड़ियां किताबां पढ़ियां सी जां उह किहड़ियां किताबां पढ़ता हुंदा सी, क्योंकि बहुत सारे लोक उह हुंदे ने जिहड़े अपने जीवन चों और अपने
ਜਿਹੜਾ ਉਹਨਾਂ ਦਾ ਲਾਈਫ ਸਟਾਈਲ ਆ ਉਹਦੇ 'ਚੋਂ ਔਰ ਆਪਣੀ ਬੁੱਧੀ ਦੇ ਨਾਲ ਬਹੁਤ ਸਾਰਾ ਗਿਆਨ ਆ ਜਿਹੜਾ ਉਹ ਵਿਦਵਾਨਾਂ ਨੂੰ ਮਿਲ ਕੇ ਔਰ ਇਤਿਹਾਸ ਨੂੰ ਵੀ ਪੜ੍ਹ ਕੇ ਔਰ ਬਹੁਤ ਸਾਰੀਆਂ ਗੱਲਾਂ ਬਹੁਤ ਸਾਰੇ ਸੋਮੇ ਹੁੰਦੇ ਨੇ ਗਿਆਨ ਦੇ। ਇੱਦਾਂ ਨਹੀਂ ਹੁੰਦਾ ਕਿ ਜਿੱਦਾਂ ਆਪਾਂ ਸਾਡੀ ਸਕੂਲੀ ਪੜ੍ਹਾਈ ਦੇ ਵਿੱਚ ਇਹ ਹੁੰਦਾ ਕਿ ਜੇ ਦਸਵੀਂ ਕਰਨੀ ਹੈ ਤਾਂ ਦਸਵੀਂ ਦੀਆਂ ਕਿਤਾਬਾਂ ਪੜ੍ਹੋ, ਜੇ ਨੌਵੀਂ ਕਰਨੀ ਹੈ ਤਾਂ ਨੌਵੀਂ ਦੀਆਂ ਕਿਤਾਬਾਂ ਪੜ੍ਹੋ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਮੈਂ ਇਸ ਤਰ੍ਹਾਂ ਕਹਿ ਰਿਹਾ ਕਿ ਇਹ ਜ਼ਰੂਰੀ ਨਹੀਂ ਹੁੰਦਾ ਗਿਆਨ ਦੇ ਵਿੱਚ, ਇਹ ਸਕੂਲੀ ਪੜ੍ਹਾਈ ਦੇ ਵਿੱਚ ਹੁੰਦਾ ਕਿ ਜੇ ਤੁਸੀਂ ਪੰਜਵੀਂ ਕਰਨੀ ਹੈ ਤਾਂ ਪੰਜਵੀਂ ਦੀਆਂ ਕਿਤਾਬਾਂ ਪੜ੍ਹੋ, ਜੇ ਛੇਵੀਂ ਕਰਨੀ ਹੈ ਤਾਂ ਛੇਵੀਂ ਦੀਆਂ ਕਿਤਾਬਾਂ ਪੜ੍ਹੋ। ਪਰ ਇਸ ਅਕਾਦਮਿਕ ਜਿਹੜੀ ਪੜ੍ਹਾਈ ਹੈ ਇਹ ਤੋਂ ਬਾਅਦ ਜਿਹੜਾ ਪੂਰਾ ਗਿਆਨ ਆ ਸਾਨੂੰ ਪੂਰੀ ਦੁਨੀਆ ਦਾ, ਬਾਅਦ ਦੇ ਵਿੱਚ ਜਿਹੜੀਆਂ ਕਿਤਾਬਾਂ ਸਾਡੇ ਕੰਮ ਆਉਂਦੀਆਂ ਨੇ, ਜਿਹੜੀਆਂ ਇਤਿਹਾਸ ਦੀਆਂ ਕਿਤਾਬਾਂ ਨੇ, ਧਰਮ ਦੀਆਂ ਕਿਤਾਬਾਂ ਨੇ, ਸਾਹਿਤ ਦੀਆਂ ਕਿਤਾਬਾਂ ਨੇ, ਰਾਜਨੀਤੀ ਦੀਆਂ ਕਿਤਾਬਾਂ ਨੇ ਔਰ ਵੱਖ ਵੱਖ ਵਿਚਾਰਧਾਰਾਵਾਂ ਦੇ ਫਲਸਫੇ ਦੀਆਂ ਕਿਤਾਬਾਂ ਨੇ, ਉਹ ਇਹੋ ਜਿਹੀਆਂ ਕਿਤਾਬਾਂ ਨਹੀਂ ਹੁੰਦੀਆਂ ਕਿ ਜਿਨ੍ਹਾਂ ਨੂੰ ਆਪਾਂ ਇਹ ਕਹਿ ਦਈਏ ਕਿ ਜੇ ਆਹ ਪੜ੍ਹ ਲਈਆਂ ਤਾਂ ਤੁਸੀਂ ਇੰਨੇ ਸਿਆਣੇ ਹੋ ਜਾਓਗੇ, ਜੇ ਆਹ ਪੜ੍ਹ ਲਈਆਂ ਤਾਂ ਇੰਨੇ ਸਿਆਣੇ ਹੋ ਜਾਓਗੇ। ਇਸ ਕਰਕੇ ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਕਿ ਬਹੁਤ ਸਾਰੀਆਂ ਕਿਤਾਬਾਂ ਨੇ ਜਿਨ੍ਹਾਂ 'ਚੋਂ ਬਹੁਤ ਸਾਰੀਆਂ ਕਿਤਾਬਾਂ ਦੀਪ ਨੇ ਪੜ੍ਹ ਵੀ ਲਈਆਂ ਹੋਣਗੀਆਂ, ਬਹੁਤ ਸਾਰੀਆਂ ਕਿਤਾਬਾਂ ਉਹ ਸੀ ਜਿਹੜੀਆਂ ਪੜ੍ਹਨ ਦਾ ਦੀਪ ਨੂੰ ਸਮਾਂ ਨਹੀਂ ਲੱਗਿਆ, ਪਰ ਬਹੁਤ ਸਾਰੀਆਂ ਕਿਤਾਬਾਂ ਅਜਿਹੀਆਂ ਵੀ ਹੋਣਗੀਆਂ ਜਿਹੜੀਆਂ ਨੂੰ ਪੜ੍ਹਨ ਦਾ ਬੇਸ਼ੱਕ ਉਹਨੂੰ ਸਮਾਂ ਨਹੀਂ ਲੱਗਿਆ, ਪਰ ਉਹਨੇ ਵਿਦਵਾਨਾਂ ਦੀ ਸੰਗਤ ਕਰਕੇ ਬਹੁਤ ਸਾਰੀਆਂ ਗੱਲਾਂ ਵਿਚਾਰੀਆਂ ਹੋਣਗੀਆਂ ਔਰ ਬਹੁਤ ਕੁਛ ਉਹਦਾ ਮੌਲਿਕ ਵੀ ਹੋਊਗਾ ਜਿਹੜਾ ਉਹਨੂੰ ਗਿਆਨ, ਇੱਕ ਟੇਲੈਂਟ ਹੁੰਦਾ ਜਿਹੜਾ ਉਹ ਸਾਡਾ ਮੌਲਿਕ ਹੁੰਦਾ, ਕਲਾ ਪ੍ਰਤਿਭਾ ਹੁੰਦੀ ਹੈ ਜਿਹੜੀ, ਪ੍ਰਤਿਭਾ ਹੁੰਦੀ ਹੈ ਜਿਹੜੀ, ਵਿਦਵਤਾ ਹੁੰਦੀ ਹੈ ਜਿਹੜੀ, ਉਹਦੇ 'ਚ ਬਹੁਤ ਕੁਛ ਸਾਡਾ ਮੌਲਿਕ ਵੀ ਹੁੰਦਾ ਔਰ ਦੀਪ ਦਾ ਵੀ ਨਿਰਸੰਦੇਹ ਮੌਲਿਕ ਬਹੁਤ ਸਾਰਾ ਗਿਆਨ ਉਹਦੇ ਕੋਲ ਮੌਲਿਕ ਵੀ ਹੋਊਗਾ। ਉਹ ਖੁਦ ਸੋਚਦਾ ਹੋਊਗਾ, ਖੁਦ ਵਿਚਾਰ ਕਰਦਾ ਹੋਊਗਾ ਕਿ ਜੇ ਆਹ ਵਰਤਾਰਾ ਇਸ ਤਰ੍ਹਾਂ ਵਾਪਰਿਆ ਤਾਂ ਇਹਦਾ ਆਹ ਸਿੱਟਾ ਨਿਕਲੂਗਾ। ਰਾਜਨੀਤਿਕ ਵਰਤਾਰਿਆਂ ਦੀ ਜਾਂ ਕਿਸਾਨ ਅੰਦੋਲਨ ਵੇਲੇ ਬਹੁਤ ਸਾਰੇ ਜਿਹੜਾ ਸਰਕਾਰ ਜੋ ਜਾਲ ਵਿਛਾ ਰਹੀ ਸੀ ਜਾਂ ਉਹਦੇ 'ਚ ਬਹੁਤ ਸਾਰੀਆਂ ਕਾਨੂੰਨੀ ਜਿਹੜੀਆਂ ਘੁੰਡੀਆਂ ਸੀ, ਕਿਉਂਕਿ ਉਹ ਇੱਕ ਵਕੀਲ ਸੀਗਾ, ਇਸ ਕਰਕੇ ਉਹਨੂੰ ਉਹ ਸਾਰੀਆਂ ਗੱਲਾਂ ਨੂੰ ਉਹ ਆਪਦੇ ਅੰਦਰ ਰਿੜਕਦਾ ਵੀ ਰਹਿੰਦਾ ਸੀ, ਹੈ ਨਾ। ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਆਹ ਕਿਤਾਬਾਂ ਨੇ ਜਿਹੜੀਆਂ ਉਹ ਦੀਪ ਸਿੱਧੂ ਨੇ ਪੜ੍ਹੀਆਂ ਅਤੇ ਫਿਰ ਉਹ ਇੰਨਾ ਸਿਆਣਾ ਹੋ ਗਿਆ, ਕੋਈ ਵੀ ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਕਿਤਾਬਾਂ ਪੜ੍ਹਦਾ ਬੰਦਾ ਉਹ ਕਿਤਾਬਾਂ ਅਚੇਤ ਜਾਂ ਸੁਚੇਤ ਤੌਰ 'ਤੇ ਸਾਡੇ ਵਿਦਵਤਾ 'ਤੇ ਅਸਰ ਕਰਦੀਆਂ ਨੇ, ਸਾਡੀ ਬੁੱਧੀ 'ਤੇ ਅਸਰ ਕਰਦੀਆਂ ਨੇ। ਜਿਹੜੇ ਬੰਦੇ ਟੇਲੈਂਟਡ ਹੁੰਦੇ ਨੇ, ਜਿਨ੍ਹਾਂ ਨੂੰ ਬੁੱਧੀ ਮਾਲਕ ਨੇ ਜ਼ਿਆਦਾ ਦਿੱਤੀ ਹੁੰਦੀ ਹੈ, ਉਹਨਾਂ 'ਤੇ ਉਹ ਕਿਤਾਬਾਂ ਦਾ ਜ਼ਿਆਦਾ ਅਸਰ ਹੋ ਜਾਂਦਾ। ਬਹੁਤ ਸਾਰੇ ਉਹ ਲੋਕ ਹੁੰਦੇ ਨੇ, ਸਧਾਰਨ ਬੁੱਧੀ ਵਾਲੇ ਲੋਕ ਹੁੰਦੇ ਆ, ਜਿਹੜੇ ਉਹਨਾਂ ਨੂੰ ਕਿਤਾਬਾਂ ਸਮਝ ਨਹੀਂ ਆਉਂਦੀਆਂ ਜਾਂ ਉਹਨਾਂ ਨੂੰ ਅੱਗੇ ਸਮਝਾਉਣੀਆਂ ਨਹੀਂ ਆਉਂਦੀਆਂ, ਅਤੇ ਇਸ ਕਰਕੇ ਉਹਨਾਂ ਕਿਤਾਬਾਂ ਦਾ ਅਸਰ ਉਹਨਾਂ ਲੋਕਾਂ 'ਤੇ ਨਹੀਂ ਹੁੰਦਾ ਜਾਂ ਘੱਟ ਹੁੰਦਾ। ਗਿਆਨ ਇੱਕ ਇਹੋ ਜਿਹੀ ਗੱਲ ਆ ਕਿ ਜਿਹੜੀ ਲਈ ਜਾਣੀ ਵੀ ਆਉਣੀ ਚਾਹੀਦੀ ਆ, ਕਿ ਗਿਆਨ ਲੈਣਾ ਕਿਵੇਂ ਆ ਇਹ ਵੀ ਤੁਹਾਨੂੰ ਆਉਣਾ ਚਾਹੀਦਾ, ਗਿਆਨ ਅੱਗੇ ਦੇਣਾ ਕਿਵੇਂ ਆ ਇਹ ਵੀ ਤੁਹਾਨੂੰ ਆਉਣਾ ਚਾਹੀਦਾ। ਮੈਂ ਇੱਕ ਉਦਾਹਰਣ ਦਿੰਦਾ ਹੁੰਦਾ ਕਿ ਗਿਆਨ ਮੈਨੂੰ ਲੱਗਦਾ ਹੁੰਦਾ ਕਿ ਇੱਦਾਂ ਹੁੰਦਾ ਕਿ ਜਿੱਦਾਂ ਇੱਕ ਸਾਡਾ ਹੱਥ ਨਾਲ ਗੇੜਨ ਵਾਲਾ ਨਲਕਾ ਹੁੰਦਾ ਸੀਗਾ, ਉਹਦੇ 'ਚੋਂ ਜਦੋਂ ਪਾਣੀ ਉੱਤਰ ਜਾਂਦਾ ਸੀ ਤਾਂ ਅਸੀਂ ਬਾਹਰੋਂ ਉਹਦੇ 'ਚ ਪਾਣੀ ਪਾਉਂਦੇ ਸੀ, ਅਤੇ ਉਹਦੇ ਨਾਲ ਜਦੋਂ ਫਿਰ ਅਸੀਂ ਬੋਕੀ ਮਾਰਦੇ ਉਹਨੂੰ ਤਾਂ ਉਹ ਪਾਣੀ ਚੱਕ ਲੈਂਦਾ ਸੀ। ਮਤਲਬ ਪਾਣੀ ਨਲਕੇ ਦੇ ਅੰਦਰ ਵੀ ਆ, ਧਰਤੀ 'ਚ ਵੀ ਪਾਣੀ ਆ, ਉਹ ਬਿਲਕੁਲ ਉਵੇਂ ਹੀ ਹੈ ਕਿ ਜਿਵੇਂ ਮਨੁੱਖ ਦੇ ਅੰਦਰ ਗਿਆਨ ਹੈਗਾ ਪਰ ਉਹ ਗਿਆਨ ਜਾਗਰਤ ਨਹੀਂ ਹੋ ਰਿਹਾ, ਉਹਨੂੰ ਇਹ ਨਹੀਂ ਪਤਾ ਕਿ ਮੈਂ ਗਿਆਨੀ ਹਾਂ, ਕਿ ਮੈਨੂੰ ਇਹ ਗੱਲਾਂ ਦਾ ਪਤਾ ਵੀ ਹੈ। ਪਰ ਜਦੋਂ ਬਾਹਰੋਂ ਕਿਤਾਬਾਂ ਪੜ੍ਹਦਾ, ਬਾਹਰੀ ਉਹ ਗਿਆਨ ਪ੍ਰਾਪਤ ਕਰਦਾ, ਤਾਂ ਫਿਰ ਉਹਨੂੰ ਲੱਗਦਾ ਕਿ ਹਾਂ ਯਾਰ ਇਹ ਗੱਲਾਂ ਤਾਂ ਮੇਰੇ ਵਿਰਸੇ 'ਚ ਮੈਨੂੰ ਮਿਲ ਚੁੱਕੀਆਂ ਨੇ, ਮੈਨੂੰ ਇਤਿਹਾਸ 'ਚ ਮਿਲ ਚੁੱਕੀਆਂ ਨੇ, ਮੈਨੂੰ ਪਰਿਵਾਰਕ ਪਰਵਰਿਸ਼ 'ਚ ਮਿਲ ਚੁੱਕੀਆਂ ਨੇ। ਖਾਨਦਾਨੀ ਬਹੁਤ ਸਾਰਾ ਗਿਆਨ ਹੁੰਦਾ ਜਿਹੜਾ ਸਾਨੂੰ ਪੀੜ੍ਹੀ ਦਰ ਪੀੜ੍ਹੀ ਅੱਗੇ ਦੀ ਅੱਗੇ ਚੱਲਦਾ ਰਹਿੰਦਾ। ਇਸ ਕਰਕੇ ਇਹ ਜਿਹੜਾ ਸਾਰੀ ਜਿਹੜੀ ਲੜੀ ਆ ਇਹਨੂੰ ਸਮਝਣ ਦੀ ਜ਼ਰੂਰਤ ਹੈ। ਮੈਂ ਜਿਹੜੀਆਂ ਕਿਤਾਬਾਂ ਦਾ ਜ਼ਿਕਰ ਤੁਹਾਡੇ ਨਾਲ ਇਸ ਵਕਤ ਕਰੂੰਗਾ, ਮੈਂ ਇਹ ਬਿਲਕੁਲ ਨਹੀਂ ਕਹਿੰਦਾ ਕਿ ਇਹ ਕਿਤਾਬਾਂ ਜਿਹੜੀਆਂ ਉਹ ਦੀਪ ਸਿੱਧੂ ਨੇ ਪੜ੍ਹੀਆਂ ਹੋਣਗੀਆਂ, ਮੈਂ ਇਹ ਗੱਲ ਬਿਲਕੁਲ ਨਹੀਂ ਕਹਿੰਦਾ ਕਿ ਇਹ ਸਾਰੀਆਂ ਕਿਤਾਬਾਂ ਦੀਪ ਸਿੱਧੂ ਨੇ ਨਹੀਂ ਪੜ੍ਹੀਆਂ ਹੋਣਗੀਆਂ। ਇਹਨਾਂ 'ਚੋਂ ਕੁਛ ਕਿਤਾਬਾਂ
ਉਹਨੇ ਪੜ੍ਹੀਆਂ ਹੋਣਗੀਆਂ, ਕੁਛ ਕਿਤਾਬਾਂ ਦਾ ਉਹਨੂੰ ਸਾਰ ਪਤਾ ਹੋਊਗਾ, ਕੁਛ ਕਿਤਾਬਾਂ ਉਹਨੇ ਸੰਖੇਪ ਰੂਪ ਦੇ ਵਿੱਚ ਪੜ੍ਹੀਆਂ ਹੋਣਗੀਆਂ, ਕੁਛ ਕਿਤਾਬਾਂ ਪੂਰੀਆਂ ਪੜ੍ਹੀਆਂ ਹੋਣਗੀਆਂ, ਕੁਛ ਕਿਤਾਬਾਂ ਬਾਰੇ ਜਾਣਕਾਰੀ ਉਹਨੇ ਕਿਸੇ ਹੋਰ ਮਨੁੱਖ ਤੋਂ ਵੀ ਲਈ ਹੋਊਗੀ। ਇਸ ਕਰਕੇ ਗਿਆਨ ਪ੍ਰਾਪਤ ਕਰਨ ਦੇ ਬਹੁਤ ਸਾਰੇ ਜਿਹੜੇ ਆ ਸੋਮੇ ਹੁੰਦੇ ਆ, ਬਹੁਤ ਸਾਰੇ ਢੰਗ ਹੁੰਦੇ ਆ, ਔਰ ਦੀਪ ਸਿੱਧੂ ਨੇ ਵੀ ਗਿਆਨ ਇਸੇ ਹੀ ਤਰੀਕੇ ਨਾਲ ਪ੍ਰਾਪਤ ਕੀਤਾ ਹੋਊਗਾ। ਮੈਂ ਕਿਸੇ ਇਸ ਕਿਸਮ ਦਾ ਕੋਈ ਦਾਅਵਾ ਨਹੀਂ ਕਰਦਾ ਕਿ ਜਿਹੜੀਆਂ ਮੈਂ ਇਹ ਤੁਹਾਨੂੰ ਕਿਤਾਬਾਂ ਦੱਸੂੰਗਾ ਇਹ ਜੇ ਤੁਸੀਂ ਪੜ੍ਹੋਗੇ ਤਾਂ ਤੁਸੀਂ ਵੀ ਦੀਪ ਸਿੱਧੂ ਵਾਂਗੂ ਸਿਆਣੇ ਹੋ ਜਾਓਗੇ ਅਤੇ ਉਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਓਗੇ। ਇੱਦਾਂ ਦਾ ਮੈਂ ਕੋਈ ਦਾਅਵਾ ਨਹੀਂ ਕਰਦਾ, ਪਰ ਮੈਂ ਸਨਿਮਰ ਬੇਨਤੀ ਸਹਿਤ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਕਿਤਾਬਾਂ ਸਿਰਫ ਉਹੀ ਨਹੀਂ ਹੁੰਦੀਆਂ ਜਿਹੜੀਆਂ ਪੜ੍ਹਾਈ 'ਚ ਪੜ੍ਹੀਆਂ ਜਾਂਦੀਆਂ ਨੇ, ਬੀ ਏ 'ਚ, ਐੱਮ ਏ 'ਚ, ਦਸਵੀਂ 'ਚ, ਬਾਰ੍ਹਵੀਂ 'ਚ, ਉਹ ਅਕਾਦਮਿਕ ਪੜ੍ਹਾਈ ਦਾ ਇੱਕ ਅਲੱਗ ਜਗ੍ਹਾ। ਉਸ ਤੋਂ ਬਾਅਦ ਜਿਹੜੀਆਂ ਸਾਹਿਤ ਦੀਆਂ ਕਿਤਾਬਾਂ ਨੇ, ਰਾਜਨੀਤੀ ਦੀਆਂ ਕਿਤਾਬਾਂ ਨੇ, ਵੱਖ ਵੱਖ ਵਿਚਾਰਧਾਰਾਵਾਂ ਦੀਆਂ ਕਿਤਾਬਾਂ ਨੇ, ਇਤਿਹਾਸ ਦੀਆਂ ਕਿਤਾਬਾਂ ਨੇ, ਧਰਮ ਦੀਆਂ ਕਿਤਾਬਾਂ ਨੇ, ਇਹਨਾਂ ਦਾ ਇੱਕ ਵੱਖਰਾ ਮਹੱਤਵ ਹੈ। ਪਰ ਮੈਨੂੰ ਇਹ ਵੀ ਦੁੱਖ ਨਾਲ ਕਹਿਣਾ ਪਊਗਾ ਕਿ ਅਸੀਂ ਕਿਤਾਬਾਂ ਬਹੁਤ ਘੱਟ ਪੜ੍ਹਦੇ ਹਾਂ, ਜਦੋਂ ਕਿ ਸਾਨੂੰ ਬਹੁਤ ਪੜ੍ਹਨੀਆਂ ਚਾਹੀਦੀਆਂ ਨੇ ਕਿਤਾਬਾਂ। ਸਾਨੂੰ ਸਾਡੇ ਘਰਾਂ ਦੇ ਵਿੱਚ ਲਾਇਬ੍ਰੇਰੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ, ਜਦੋਂ ਕਿ ਹਾਲੇ ਅਸੀਂ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਤੱਕ ਹੀ ਪਹੁੰਚੇ ਹਾਂ। ਨਵੇਂ ਨੌਜਵਾਨ ਮੁੰਡੇ ਕਿਤਾਬਾਂ ਬਾਰੇ ਬਹੁਤ ਨਵੇਂ ਨਵੇਂ ਵਧੀਆ ਵਧੀਆ ਉੱਦਮ ਕਰ ਰਹੇ ਨੇ, ਉਹ ਚਾਹੁੰਦੇ ਨੇ ਕਿ ਕਿਤਾਬਾਂ ਪੜ੍ਹੀਆਂ ਜਾਣ। ਬਹੁਤ ਸਾਰੀਆਂ ਕਿਤਾਬਾਂ ਵਿਕ ਰਹੀਆਂ ਨੇ, ਔਨਲਾਈਨ ਵੀ ਵਿਕ ਰਹੀਆਂ ਨੇ, ਐਮਾਜ਼ੋਨ 'ਤੇ ਵੀ ਵਿਕ ਰਹੀਆਂ ਨੇ, ਬਹੁਤ ਸਾਰੇ ਪਬਲਿਸ਼ਰ ਨਵੇਂ ਨੇ ਜਿਹੜੇ ਉਹ ਕਿਤਾਬਾਂ ਛਾਪ ਰਹੇ ਨੇ, ਕਾਫੀ ਅੱਗੇ ਨਾਲੋਂ ਫਰਕ ਪਿਆ। ਪਰ ਹਾਲੇ ਵੀ ਬਹੁਤ ਜ਼ਰੂਰਤ ਹੈ ਸਾਨੂੰ ਆਪਣੇ ਬੱਚਿਆਂ ਤੱਕ ਕਿਤਾਬਾਂ ਲਿਜਾਣ ਦੀ, ਖਾਸ ਕਰਕੇ ਆਪਣੀ ਮਾਤ ਭਾਸ਼ਾ ਦੇ ਵਿੱਚ ਪੰਜਾਬੀ ਬੋਲੀ ਦੇ ਵਿੱਚ ਲਿਖੀਆਂ ਕਿਤਾਬਾਂ ਜਿਹੜੀਆਂ ਉਹ ਸਾਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣੀਆਂ ਚਾਹੀਦੀਆਂ ਨੇ, ਨੌਜਵਾਨਾਂ ਨੂੰ ਉਹ ਪੜ੍ਹਨੀਆਂ ਚਾਹੀਦੀਆਂ ਨੇ, ਔਰ ਵੱਡਿਆਂ ਨੂੰ ਵੀ ਪੜ੍ਹਨੀਆਂ ਚਾਹੀਦੀਆਂ ਨੇ। ਕਿਉਂਕਿ ਮੈਨੂੰ ਇਹ ਗੱਲ ਵੀ ਪਤਾ ਕਿ ਸਾਰੇ ਵੱਡੇ ਆ ਜਿਹੜੇ ਉਹ ਕਿਤਾਬਾਂ ਨਹੀਂ ਪੜ੍ਹਦੇ ਜਾਂ ਉਹਨਾਂ ਨੂੰ ਸ਼ੌਂਕ ਨਹੀਂ ਪੜ੍ਹਨ ਦਾ, ਜਾਂ ਖਾਸ ਕਰਕੇ ਅੱਜ ਕੱਲ੍ਹ ਦੇ ਸਮੇਂ ਮੋਬਾਇਲ ਆ ਜਿਹੜਾ ਉਹ ਸਾਨੂੰ ਕਿਤਾਬਾਂ ਪੜ੍ਹਨ ਤੋਂ ਰੋਕਦਾ, ਉਹ ਬਹੁਤ ਸਮਾਂ ਖਾ ਜਾਂਦਾ, ਉਹ ਬਹੁਤ ਸਾਰਾ ਵਿਅਰਥ ਕਰ ਦਿੰਦਾ ਸਾਡਾ ਸਮਾਂ। ਪਰ ਜੇ ਅਸੀਂ ਕਿਤਾਬਾਂ ਪੜ੍ਹਦੇ ਹੋਈਏ ਤਾਂ ਉਹ ਸਾਡਾ ਸਾਰਾ ਸਮਾਂ ਜਿਹੜਾ ਉਹ ਸਾਰਥਕ ਹੋ ਸਕਦਾ। ਇਸ ਕਰਕੇ ਮੈਨੂੰ ਬਹੁਤ ਦੁੱਖ ਹੁੰਦਾ ਜਦੋਂ ਮੈਂ ਕਿਸੇ ਕਿਤਾਬ ਦਾ ਜ਼ਿਕਰ ਕਰਦਾ ਜਾਂ ਮੈਂ ਕਿਸੇ ਕਿਤਾਬ ਨਾਲ ਸੰਬੰਧਿਤ ਫੋਟੋ ਪਾਉਣਾ ਜਾਂ ਉਹਦੇ ਬਾਰੇ ਸੰਬੰਧਿਤ ਕੋਈ ਮੈਂ ਪੋਸਟ ਪਾਉਣਾ ਅਤੇ ਕਿਤਾਬ ਪੜ੍ਹੋ ਤਾਂ ਉਹਦੇ ਹੇਠਾਂ ਜਿਹੜੇ ਕਮੈਂਟ ਆਉਂਦੇ ਨੇ ਉਹ ਮੈਕਸੀਮਮ ਇਹੀ ਹੁੰਦੇ ਨੇ ਕਿ ਜੀ ਇਹ ਕਿਤਾਬ ਕਿੱਥੋਂ ਮਿਲੂਗੀ। ਜਿਵੇਂ ਹੁਣ ਮੈਂ ਜੋਰਾ 10 ਨੰਬਰੀਆ ਦੀ ਸਕ੍ਰਿਪਟ ਆ ਜਿਹੜੀ ਉਹ ਛਾਪੀ ਆ ਫਿਲਮ ਦੀ, ਤਾਂ ਮੈਕਸੀਮਮ ਮੈਨੂੰ ਜਿਹੜੇ ਸਵਾਲ ਆਉਂਦੇ ਨੇ ਉਹ ਇਹੀ ਆਉਂਦੇ ਨੇ ਕਿ ਕਿਤਾਬ ਕਿੱਥੋਂ ਮਿਲੂਗੀ, ਜਦੋਂ ਕਿ ਮੈਂ ਹਰ ਪੋਸਟ ਦੇ ਵਿੱਚ ਇਹ ਦੱਸ ਰਿਹਾ ਕਿ ਕਿਤਾਬ ਸਾਹਿਬ ਦੀ ਪ੍ਰਕਾਸ਼ਨ ਭਿੱਖੀ ਨੇ ਛਾਪੀ ਆ, ਕਰਨ ਭਿੱਖੀ ਦਾ ਆਹ ਨੰਬਰ ਆ, ਜਿਹੜੀਆਂ ਸਾਹਿਤਕ ਕਿਤਾਬਾਂ ਦੀਆਂ ਦੁਕਾਨਾਂ ਨੇ ਪੰਜਾਬ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਮੁੱਖ ਦੁਕਾਨਾਂ ਨੇ ਸਾਰੀਆਂ 'ਤੇ ਮਿਲੂਗੀ। ਪਰ ਫਿਰ ਵੀ ਮੈਨੂੰ ਲਗਾਤਾਰ ਇਹ ਸਵਾਲ ਪੁੱਛਿਆ ਜਾਂਦਾ ਕਿ ਕਿਤਾਬ ਕਿੱਥੋਂ ਮਿਲੂਗੀ, ਤਾਂ ਉਦੋਂ ਮੈਨੂੰ ਇਹ ਲੱਗਦਾ ਹੁੰਦਾ ਕਿ ਸਾਡੇ ਆਮ ਲੋਕ ਇਸ ਗੱਲ ਬਾਰੇ ਚੇਤਨ ਨਹੀਂ ਗੇ ਕਿ ਸਾਡੇ ਸ਼ਹਿਰ ਦੇ ਵਿੱਚ ਕਿਤਾਬਾਂ ਦੀ ਦੁਕਾਨ ਹੈ ਕਿੱਥੇ। ਉਦਾਹਰਣ ਦੇ ਤੌਰ 'ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਰਹਿਣ ਵਾਲੇ ਜਿਹੜੇ ਵੀਰ ਭਰਾ ਨੇ ਉਹ ਮੇਰੇ ਤੋਂ ਪੁੱਛ ਰਹੇ ਨੇ ਕਿ ਇਹ ਕਿਤਾਬ ਕਿੱਥੋਂ ਮਿਲੂਗੀ, ਤਾਂ ਮੈਂ ਉਹਨਾਂ ਨੂੰ ਦੱਸਦਾ ਜਦੋਂ, ਤਾਂ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਉਸ ਐਡਰੈਸ 'ਤੇ ਉਸ ਜਗ੍ਹਾ 'ਤੇ ਕੋਈ ਕਿਤਾਬਾਂ ਦੀ ਦੁਕਾਨ ਵੀ ਹੈਗੀ। ਜਾਂ ਬਠਿੰਡੇ ਦਾ ਕੋਈ ਬੰਦਾ ਮੈਨੂੰ ਪੁੱਛਦਾ ਕਿ ਜਿਹੜੀ ਕਿਤਾਬ ਦਾ ਤੁਸੀਂ ਜ਼ਿਕਰ ਕੀਤਾ ਤੁਸੀਂ ਉਹ ਕਿੱਥੋਂ ਮਿਲੂਗੀ, ਅਤੇ ਮੈਂ ਉਹਨਾਂ ਨੂੰ ਕਹਿ ਦਿਆਂ ਕਿ ਮੰਨ ਲਓ ਵੋਹਰਾ ਬੁੱਕ ਸ਼ੌਪ ਤੋਂ ਮਿਲੂਗੀ, ਬੱਸ ਸਟੈਂਡ ਤੋਂ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਬੱਸ ਸਟੈਂਡ ਦੇ ਵਿੱਚ ਕੋਈ ਕਿਤਾਬਾਂ ਦੀ ਦੁਕਾਨ ਵੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਲੋਕਾਂ ਨੂੰ ਕਿਤਾਬਾਂ ਪੜ੍ਹਨ ਦੀ ਆਦਤ ਹੈ ਨਹੀਂ, ਇਸ ਕਰਕੇ ਉਹ ਹਰ ਕਿਤਾਬ ਬਾਰੇ ਇਹ ਗੱਲ ਪੁੱਛਦੇ ਨੇ ਕਿ ਕਿਤਾਬ ਕਿੱਥੋਂ ਮਿਲੂਗੀ। ਇਹ ਕੋਈ ਮਾੜੀ ਗੱਲ ਨਹੀਂ ਗੀ ਪੁੱਛਣਾ, ਅਗਰ ਤੁਹਾਨੂੰ ਨਹੀਂ ਪਤਾ ਤਾਂ ਤੁਹਾਨੂੰ ਪੁੱਛਣਾ ਚਾਹੀਦਾ। ਪਰ ਮੇਰੇ ਵਰਗੇ ਜਿਹੜੇ ਕਿਤਾਬਾਂ ਦੇ ਪਾਠਕ ਨੇ ਜਾਂ ਸਾਹਿਤ ਨਾਲ ਜੁੜੇ ਹੋਏ ਲੋਕ ਨੇ, ਸਾਨੂੰ ਇਹ ਸਵਾਲ ਬਹੁਤ ਵਿਅਰਥ ਲੱਗਦਾ। ਸਾਨੂੰ ਇਹ ਲੱਗਦਾ ਕਿ ਯਾਰ ਕਿਤਾਬਾਂ ਦੀ ਦੁਕਾਨ ਤੋਂ ਹੀ ਕਿਤਾਬਾਂ ਮਿਲਣਗੀਆਂ। ਲੁਧਿਆਣੇ ਪੰਜਾਬੀ ਭਵਨ 'ਚ ਬਹੁਤ ਸਾਰੀਆਂ ਦੁਕਾਨਾਂ ਨੇ, ਲਾਹੌਰ ਬੁੱਕ ਸ਼ਾਪ ਆ, ਹੈ ਨਾ, ਬਠਿੰਡੇ ਗਰਕ ਬੁੱਕ ਡੀਪੂ ਆ, ਜਾਂ ਬੱਸ ਸਟੈਂਡ 'ਤੇ ਵੋਹਰਾ ਬੁੱਕ ਸ਼ਾਪ ਆ, ਹੈ ਨਾ,
इस तरह अमृतसर रवि साहित्य प्रकाशन होर भाई जीवन सिंह होर दी माई सेवा बाजार दे विच बहुत सारिया किताबों दुकाना ने, मतलब साढ़े लिए कोई यहोजी गल नहीं जिदी सानू जानकारी किसी तो लैनी पवे। सानू पता ही है कि किताबों दुकाना किहड़े किहड़े शहर च कित्थे कित्थे ने। माफी सहित मैं ये कह रहा कि सानू थोड़ा चेतन होने की जरूरत है किताबों बारे, क्योंकि असी होर किसी गल बारे नहीं पुछते। असी कपड़िया दी दुकाना भी पता, सानू बूटा दी दुकाना भी पता, मोबाइलों दी दुकाना भी पता, हर चीज़ दी दुकाना का सानू पता भी कित्थे ने, पर जो किताबों की गल हुंदी है तो सानू नहीं पता कि साढ़े शहर के किताबों दी दुकाना कित्थे ने। मतलब जलंधर के बैठा कोई भरा मेरे तो पुछता कि जलंधर च ये किताब कित्थों मिलेगी, तो वह मैं बॉम्बे बैठा या मोहाली बैठा या बठिंडे बैठा उहदे शहर दे विच ही किताबां दी दुकान दी जानकारी मैं दे रहा। मैनूं लगता इदां नहीं होना चाहिए। तुसीं किताबां इहदा मतलब यह है कि तुसीं पढ़दे नहीं किताबां, तुहाडा किताबां नाल लगाओ नहीं है, इस करके तुहानूं नहीं पता कि तुहाडे शहर दे विच किताबां कित्थों मिलदियां ने। इहदे बारे सोचण दी जरूरत है। मैं कुछ किताबां दे नां तुहानूं दसूंगा ते मैं चाहूंगा कि ये किताबां तुसीं एक एक करके दो दो करके घर लैके आओ और पढ़ो। और इतों पहला मैं ये गल कहूँगा कि मैं ये सारी जो भी गल बोल रहा ज़्यादातर प्रदेशों के बैठे जिहड़े पंजाबी साढ़े भैन भरा ने वो आपके बच्चों पढ़ाना चाहते ने जिहड़ियां किताबां जां नवीं जनरेशन जो पढ़ना चाहती है, मुख रूप दे विच मैं उन्हां नूं ये जानकारी दे रहा। पर अपने पंजाब दे विच भी जिहड़े रहिंदे आ पाठक ने जो पढ़ना चाहते ने किताबां, वो उन्हां लई भी ये जानकारी उन्नी ही महत्वपूर्ण है। पहला मैं तुहानूं ये बेनती करूँगा कि PDF नहीं पढ़ी दी हुंदी, किसी भी किताब का PDF ना मंगो, क्योंकि PDF एक तो मुफ्त मिलता, इहदा मतलब है कि किताब की चोरी हो रही है, पायरेसी हो रही है। जिवें फिल्मां डाउनलोड कीतियां वीआं नकली प्रिंट आपां देखदे आं, पहला कैसटा के नकली प्रिंट होंगे सी, सीडिया के नकली प्रिंट होंगे सी, उवें ही किताबां की नकल होंगी है PDF। बेशक तुहानू ये हो सकता कि कोई किताब तुहानू नहीं मिली किताबां की दुकान तो, ते फिर हो सकता कि कोई दुर्लभ लभ किताब आ जिहड़ी कितें मिलती नहीं, जिहड़ी आउट ऑफ प्रिंट होगी उहदी PDF तुसीं लै सकदे हो, पर हर किताब की PDF ना लिया करो। ये भी मेरी हाथ जोड़ के बेनती है। दूजी बेनती यह है कि मान लो तुसी PDF लै ली किसी किताब की, तो वह प्रिंट कढ़ाओ, उन्हों मोबाइल पर पढ़न की या लैपटॉप पर पढ़न की आदत आ जी ना पाओ। मैं ये गल मानदा कि हाथ दे विच फड़ के किताब जी असी इदा पढ़ते हाँ उहदा साढ़े ते वध असर हुंदा, सानू ज्ञान की प्राप्ति वध हुंदी आ, उहदे नाल असी वध जुड़ते हैं। बनिस्बत इस गल दे के असी किसी किताब नूं PDF दे राही इदा इदा जोड़ के पढ़ रहे हैं, कदे हेठां स्क्रोल करदे हैं, कदे उपर चली जाती है, कदे हेठां चली जाती है, ये तुसी देखियो। उहदे मुकाबले वो किताब जिहड़ी है साडे हत्थां दे विच उहदा सानू वध असर हुंदा। मैं कुछ किताबां दी एक लिस्ट बनाई है जिहड़ियां मैं तुहाडे नाल अज सांझी करूँगा, उस तो बाद अगली बार मैं होर किताबों की लिस्ट सांझी करूँगा। अज्ज जिहड़ियां किताबों की मैं लिस्ट तुहाडे नाल सांझी करूँगा वो मुख रूप दे विच पंजाबी दे विच जिहड़ियां उपलब्ध ने किताबां, वो चाहे अनुवाद दे हो के पंजाबी च ने जां सिद्धियां ही पंजाबी च लिखियां गईयां ने, वो किताबों का मैं जिक्र तुहाडे नाल करूँगा। पंजाब बारे, सिख विरसे बारे, इतिहास बारे तुहानू ये किताबां मुढ़ली जानकारी देणगियां। फिर जदों तुसीं उस गल तक पहुँचोगे जिहड़ी गल दीप कहिंदा हुंदा सी, चाहे वह पातशाही दावे की गल करदा सी, चाहे वह खालसा राज की गल करदा सी, चाहे वह होंद के मसले की गल करदा सी, चाहे वह ये गल करदा सी कि असीं इस धरती ते राज कीता विआ, इस करके ये कुदरती आ कि साढ़े अंदर जिहड़ा हैगा वह राज करन दा और अपना राज वापस लैण दा जिहड़ा एक जज्बा है वह साढ़े अंदर है। तां
ਇਹ ਇਤਿਹਾਸ ਨੂੰ ਪੜ੍ਹਨ ਲਈ ਸਾਨੂੰ ਸਭ ਤੋਂ ਪਹਿਲਾਂ ਗੁਰੂ ਸਾਹਿਬਾਨ ਤੋਂ ਬਾਅਦ ਦਸਵੇਂ ਗੁਰੂ ਜਦੋਂ ਜੋਤੀ ਜੋਤ ਸਮਾਉਂਦੇ ਨੇ ਉਦੋਂ ਬਾਅਦ ਦਾ ਜਿਹੜਾ ਸਮਾਂ ਬਾਬਾ ਬੰਦਾ ਬਹਾਦਰ ਹੋਰਾਂ ਤੋਂ ਸਾਨੂੰ ਇਹ ਗੱਲ ਸਮਝਣੀ ਪਊਗੀ, ਸਾਨੂੰ ਉੱਥੋਂ ਪੜ੍ਹਨਾ ਪਊਗਾ। ਮੈਂ ਇੱਕ ਕਿਤਾਬ ਪੜ੍ਹੀ ਹੈ ਮਹਾਂਬਲੀ ਬੰਦਾ ਸਿੰਘ ਬਹਾਦਰ, ਜਿਹੜੀ ਬਹੁਤ ਪੁਰਾਣੇ ਰਾਈਟਰ ਹੋਏ ਨੇ ਪਿਆਰਾ ਸਿੰਘ ਦਾਤਾ, ਉਹਨਾਂ ਦੀ ਕਿਤਾਬ ਹੈ ਮਹਾਂਬਲੀ ਬੰਦਾ ਸਿੰਘ ਬਹਾਦਰ। ਮੈਂ ਚਾਹੂੰਗਾ ਕਿ ਇਸ ਕਿਤਾਬ ਤੋਂ ਸਾਡੇ ਬੱਚੇ ਜਾਂ ਸਾਡੇ ਨੌਜਵਾਨ ਆ ਜਿਹੜੇ ਉਹ ਕਿਤਾਬਾਂ ਪੜ੍ਹਨ ਦੀ ਸ਼ੁਰੂਆਤ ਕਰ ਸਕਦੇ ਨੇ, ਕਿਉਂਕਿ ਮੈਂ ਬੇਸਿਕ ਕਿਤਾਬਾਂ ਦੱਸ ਰਿਹਾ। ਮੁੱਢਲੀਆਂ ਕਿਤਾਬਾਂ, ਮੁੱਢਲੀਆਂ ਮਹੱਤਵਪੂਰਨ ਕਿਤਾਬਾਂ ਜਿਹੜੀਆਂ ਸਾਨੂੰ ਪੜ੍ਹਨੀਆਂ ਚਾਹੀਦੀਆਂ ਨੇ, ਪੰਜਾਬੀ ਹੋਣ ਦੇ ਨਾਤੇ, ਸਿੱਖ ਹੋਣ ਦੇ ਨਾਤੇ, ਪੰਜਾਬ ਨੂੰ ਪਿਆਰ ਕਰਨ ਵਾਲੇ ਹੋਣ ਦੇ ਨਾਤੇ, ਔਰ ਸਿੱਖ ਫਲਸਫੇ ਨੂੰ, ਗੁਰੂ ਸਾਹਿਬ ਦੇ ਫਲਸਫੇ ਨੂੰ, ਔਰ ਸਾਡੇ ਇਤਿਹਾਸ ਨੂੰ ਔਰ ਵਿਰਸੇ ਨੂੰ ਜਾਣਨ ਦੇ ਲਈ। ਅੰਗਰੇਜ਼ੀ ਦੇ ਵਿੱਚ ਇਹ ਇੱਕ ਕਿਤਾਬ ਬਾਬਾ ਬੰਦਾ ਬਹਾਦਰ ਅਤੇ ਹੋਰ ਹੈ, ਉਹ ਹੈ ਕਿ ਫਸਟ ਰਾਜ ਆਫ ਦਾ ਸਿੱਖਸ, ਸਿੱਖਾਂ ਦਾ ਪਹਿਲਾ ਰਾਜ, ਹੈ ਨਾ, ਦਾ ਲਾਈਫ ਐਂਡ ਦਾ ਟਾਈਮ ਆਫ ਬੰਦਾ ਸਿੰਘ ਬਹਾਦਰ। ਬੰਦਾ ਸਿੰਘ ਬਹਾਦਰ ਦੀ ਜ਼ਿੰਦਗੀ ਅਤੇ ਉਹਨਾਂ ਦਾ ਸਮਾਂ, ਇਹਦੇ ਸੰਦਰਭ ਦੇ ਵਿੱਚ ਸਿੱਖ ਜਿਹੜਾ ਰਾਜ ਆ ਉਹਦਾ ਜਿਹੜਾ ਸਮਾਂ, ਪਹਿਲਾ ਸਿੱਖ ਰਾਜ ਦਾ ਜਿਹੜਾ ਸਮਾਂ, ਉਸ ਦੇ ਸੰਦਰਭ ਦੇ ਵਿੱਚ ਅਸੀਂ ਜਦੋਂ ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਸਾਨੂੰ ਦੋ ਕਿਤਾਬਾਂ ਮਦਦ ਕਰ ਸਕਦੀਆਂ ਨੇ। ਪੰਜਾਬੀ ਦੇ ਵਿੱਚ ਮਹਾਂਬਲੀ ਬੰਦਾ ਸਿੰਘ ਬਹਾਦਰ ਪਿਆਰਾ ਸਿੰਘ ਦਾਤਾ ਦੀ, ਅਤੇ ਦੂਜੀ ਜਿਹੜੀ ਕਿਤਾਬ ਆ ਅੰਗਰੇਜ਼ੀ ਦੇ ਵਿੱਚ ਫਸਟ ਰਾਜ ਆਫ ਦਾ ਸਿੱਖਸ, ਇਹ ਹੈਗੀ ਹਰੀਸ਼ ਢਿੱਲੋਂ ਦੀ, ਅਤੇ ਇੱਕ ਅਮਰਜੀਤ ਸਿੰਘ ਹੋਰਾਂ ਦੀ ਐਡਿਟ ਕੀਤੀ ਵੀ ਕਿਤਾਬ ਆ। ਇਹ ਕਿਤਾਬਾਂ ਤੁਹਾਨੂੰ ਐਮਾਜ਼ੋਨ 'ਤੇ ਮਿਲ ਜਾਣਗੀਆਂ। ਇਸ ਤੋਂ ਇਲਾਵਾ ਮੈਂ ਇੱਕ ਗੱਲ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਕਿਤਾਬਾਂ ਲਿਆਈ ਦੀਆਂ ਨੇ, ਪੜ੍ਹੀ ਦੀਆਂ ਨੇ, ਅਤੇ ਉਹਨਾਂ ਦੀ ਇੱਕ ਅਲੱਗ ਅਲਮਾਰੀ ਬਣਾਈ ਦੀ ਆ, ਛੋਟੀ ਜਿਹੀ ਲਾਈਬ੍ਰੇਰੀ ਬਣਾਈ ਦੀ ਆ, ਉਹਦੇ 'ਚ ਉਹ ਸਾਂਭ ਕੇ ਰੱਖੀ ਦੀਆਂ ਨੇ, ਜਿਵੇਂ ਤੁਸੀਂ ਹੋਰ ਕੀਮਤੀ ਚੀਜ਼ਾਂ ਸਾਂਭ ਕੇ ਰੱਖਦੇ ਹੋ ਤਾਂ ਕਿ ਉਹ ਹੋਰ ਲੋਕ ਵੀ ਪੜ੍ਹ ਸਕਣ। ਕਿਤਾਬਾਂ ਨੂੰ ਕਦੇ ਇੱਦਾਂ ਨਾ ਕਰੋ ਕਿ ਕਿਤਾਬ ਲੈ ਆਉਂਦੀ ਅਤੇ ਪੜ੍ਹੀ ਨਹੀਂ, ਜਾਂ ਪੜ੍ਹੀ ਅਤੇ ਉਹਨੂੰ ਰੱਖਤਾ ਅਤੇ ਬਾਅਦ 'ਚੋਂ ਰੱਦੀ 'ਚ ਜਿਹੜੀ ਆ ਉਹ ਵੇਚੀ ਗਈ। ਇਸ ਗੱਲ ਦਾ ਤੁਸੀਂ ਜਿਹੜਾ ਹੈਗਾ ਉਹ ਧਿਆਨ ਰੱਖਣਾ ਕਿ ਕਿਤਾਬਾਂ ਦੀ ਕਦਰ ਵੀ ਤੁਹਾਨੂੰ ਕਰਨੀ ਚਾਹੀਦੀ ਹੈ। ਔਰ ਇਹ ਜ਼ਾਹਰ ਆ ਕਿ ਜੇ ਤੁਸੀਂ ਕਿਤਾਬਾਂ ਪੜ੍ਹੋਗੇ, ਕਿਤਾਬਾਂ ਨਾਲ ਪਿਆਰ ਕਰੋਗੇ ਤਾਂ ਤੁਹਾਨੂੰ ਉਹਦੀ ਉਹਨਾਂ ਦੀ ਕਦਰ ਕਰਨੀ ਵੀ ਆਜੂਗੀ। ਇਸ ਤੋਂ ਇਲਾਵਾ ਸਰਦਾਰ ਸੋਹਣ ਸਿੰਘ ਸੀਤਲ ਹੋਰਾਂ ਦੀਆਂ ਦੋ ਕਿਤਾਬਾਂ ਨੇ। ਪਹਿਲੀ ਕਿਤਾਬ ਆ ਸਿੱਖ ਰਾਜ ਕਿਵੇਂ ਬਣਿਆ ਜਾਂ ਸਿੱਖ ਰਾਜ ਕਿਵੇਂ ਆਇਆ, ਦੂਜੀ ਕਿਤਾਬ ਆ ਸਿੱਖ ਰਾਜ ਕਿਵੇਂ ਗਿਆ। ਇਹ ਦੋਨੇ ਕਿਤਾਬਾਂ ਜਿਹੜੀਆਂ ਇਹ ਬੇਸਿਕ ਕਿਤਾਬਾਂ ਨੇ ਖਾਲਸਾ ਰਾਜ ਦੇ ਬਾਰੇ, ਬਹੁਤ ਮੁੱਢਲੀਆਂ ਕਿਤਾਬਾਂ ਨੇ ਜਿਹੜੀਆਂ ਸਾਨੂੰ ਪੜ੍ਹਨੀਆਂ ਚਾਹੀਦੀਆਂ ਨੇ। ਇਸ ਤੋਂ ਇਲਾਵਾ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਹੋਰਾਂ ਦੀ ਕਿਤਾਬ ਹੈ ਹਰੀ ਸਿੰਘ ਨਲੂਆ, ਜਿਹੜਾ ਸਾਡਾ ਮਹਾਨ ਜਰਨੈਲ ਸੀ, ਕਿਉਂਕਿ ਜਦੋਂ ਸਿੱਖ ਰਾਜ ਦੀ ਗੱਲ ਕਰਦੇ ਹਾਂ ਅਤੇ ਨਾਲ ਅਸੀਂ ਹਰੀ ਸਿੰਘ ਨਲੂਆ ਦੀ ਗੱਲ ਕਰਦੇ ਹਾਂ, ਨਾਲ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ। ਮਹਾਰਾਜਾ ਰਣਜੀਤ ਸਿੰਘ ਬਾਰੇ ਜਿਹੜੀ ਆ ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਇੱਕ ਕਿਤਾਬ ਆ, ਉਹ ਅਸੀਂ ਪੜ੍ਹ ਸਕਦੇ ਹਾਂ। ਉਹ ਪੰਜਾਬੀ ਦੇ ਵਿੱਚ ਵੀ ਆ ਔਰ ਅੰਗਰੇਜ਼ੀ ਦੇ ਵਿੱਚ ਵੀ ਆ, ਔਰ ਐਮਾਜ਼ੋਨ 'ਤੇ ਉਹ ਮਿਲ ਸਕਦੀ ਹੈ ਕਿਤਾਬ। ਉਹ ਪੂਰੇ ਖਾਲਸਾ ਰਾਜ ਦੇ ਬਾਰੇ ਹੀ ਆ, ਮੁੱਖ ਰੂਪ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਬਾਰੇ। ਫਿਰ ਹਰੀ ਸਿੰਘ ਨਲੂਆ ਬਾਰੇ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਦੀ ਕਿਤਾਬ। ਇਸ ਤੋਂ ਇਲਾਵਾ ਇੱਕ ਕਿਤਾਬ ਹੈ ਜਿਹੜੀ ਹਰੀ ਸਿੰਘ ਨਲੂਆ ਬਾਰੇ, ਉਹ ਇੱਕ ਨਲੂਆ ਫਾਊਂਡੇਸ਼ਨ ਆ ਜਿਹੜਾ ਬਣਾਇਆ ਗਿਆ ਉਹਦੇ ਬਾਰੇ ਆ, ਉਹ ਉਹਨਾਂ ਨੇ ਉਹ ਛਾਪੀ ਆ ਕਿਤਾਬ। ਉਹ ਕਿਤਾਬ ਆ ਜਿਹੜੀ ਉਹ ਵਨੀਤ ਨਲਵਾ ਹੋਰਾਂ ਨੇ ਐਡਿਟ ਕੀਤੀ ਆ, ਲਿਖੀ ਅਤੇ ਐਡਿਟ ਕੀਤੀ ਕਿਤਾਬ ਆ। ਉਹਦੇ 'ਚ
बहुत सारिया गल्लां ने जिहड़ियां उह होर इतिहासक हवालियां दे नाल और अपनी लिखी भी है उन्हां दी। उह किताब अंग्रेजी च भी मिलदी है और पंजाबी च भी मिलदी है। उहदा किताब दा नां है चैंपियन ऑफ द खालसा जी, हरी सिंह नलवा। इस करके हरी सिंह नलवा ते महाराजा रणजीत सिंह, बंदा सिंह बहादुर तो बाद आपां पढ़ना हैगा हरी सिंह नलवा ते महाराजा रणजीत सिंह, इन्हां दीआं शख्सियतां बारे। होर भी बहुत सारे साढ़े महान जरनैल ने उस वक्त, वो भी असी नाल नाल, क्योंकि जो तुसीं इह पढ़ोगे बाकी किताबां तुसीं अपने आप पालोगे, चाहे वह जस्सा सिंह आलूवालिया बारे आ, चाहे वह जस्सा सिंह रामगढ़िया बारे आ, चाहे वह शाम सिंह अटारी वालिया बारे आ, बहुत सारे होर तुहानू सिख महान शख्सियतां दा पता लगता जाऊगा, वह तुसीं खुद भी लभ के पढ़ सकते। इस तों अलावा एक किताब होर बहुत महत्वपूर्ण किताब है जिहड़ी साढ़े पंजाब दे कल्चर बारे आ, वह किताब का नाम है मेरा पिंड। तुसीं बहुत सारिआं ने पढ़ी भी होनी है, वह बहुत जरूरी किताब आ, सानू अपने घरां दे विच रखनी चाहीदी है और पढ़नी चाहीदी है। वह किताब लिखी है ज्ञानी गुरदित्त सिंह होरां ने, वह किताब का नाँ है मेरा पिंड। इस तों बाद जदों असी जिहड़ी इतिहास दे विच हिलजुल हुंदी है, साडे पंजाब दे इतिहास दे विच राजनीतिक तौर ते धार्मिक तौर ते हिलजुल हुंदी है, सिख जिहड़ी साडी सिक्खी आ उहदे नाल संबंधित जिहड़ियां राजनीतिक और धार्मिक उथल पुथल हुंदी है, घटनावां वापरदियां ने, उह वापरदियां ने 1984 दे टाइम दे विच। मैं तुहानूं वार वार यही कह रहा कि मैं बेसिक किताबां दी गल कर रहा हां, और बेसिक किताबां उदों उदों ही ने जिस जिस टाइम कोई घटनावां वापरदियां ने, वो घटनावां जिन्हां ने साढ़े इतिहास नूं बहुत ज़्यादा झंझोड़ के रखता, और जिन्हां घटनावां करके अज असी हमेशा इतिहास नूं जानना या पढ़ना चाहते हैं। तो असी 1984 नाल संबंधित साडियां बहुत सारिया जिहड़ियां ने किताबां ने उन्हां दे विच पत्रकार दलबीर सिंह होरां दी किताब है जिहड़ी संत जरनैल सिंह पिंडरां वालिआं बारे आ, उह है नेड़ियों डिठे संत पिंडरां वाले, हड बीती जग बीती। इस तों इलावा ए आर दर्शी होरां दी एक किताब है जांबाज राखा, संत जरनैल सिंह पिंडरां वालिआं बारे, जिहनूं प्रोफेसर कुलबीर सिंह होरां ने जिहदा अनुवाद कीता। उस तों इलावा ऑपरेशन ब्लू स्टार दे बारे जिहड़ी आ उह किताब आ एक नरपिंदर रतन होरां दी। इस तों इलावा एक किताब है डायरी दे पन्ने श्री दरबार साहब ते फौजी हमले बारे, उस टाइम 84 दे विच बहुत मशहूर पत्रकार सीगे हरवीर सिंह भावर, उन्हां दी किताब है ये डायरी दे पन्ने। फिर एक किताब है जून 84 दी पत्रकारी, वो भी पत्रकार बहुत मशहूर पत्रकार सीगे उस वक्त, हुण भी वह सरगर्म ने, सरदार जसपाल सिंह सिद्धू, उन्हां दी किताब है जून 84 दी पत्रकारी, ये भी बहुत पढ़न वाली किताब है। इस तों इलावा साढ़े बहुत वड्डे विद्वान ने अजमेर सिंह, उन्हां दी किताब है 1984 दा अणचित विआह कहर, एक किताब है उन्हां दी किस विद रुली पातशाही, एक उन्हां दी किताब है सिखां दी सिधांतक घेराबंदी। इस तों इलावा एक उन्हां दी किताब है जिहड़ी ओह 20वीं सदी दी सिख राजनीति, ये भी उन्हां दी किताब बहुत जरूरी किताब है। एक उन्हां दी किताब है जसवंत सिंह खालड़ा,
ਹੋਰਾਂ ਬਾਰੇ। ਇੱਕ ਉਹਨਾਂ ਦੀ ਕਿਤਾਬ ਹੈ ਕਰਤਾਰ ਸਿੰਘ ਸਰਾਭਾ ਬਾਰੇ, ਤੂਫਾਨਾਂ ਦਾ ਸ਼ਾਹ ਅਸਵਾਰ। ਇੱਕ ਉਹਨਾਂ ਦੀ ਕਿਤਾਬ ਹੈ ਗਦਰੀ ਬਾਬੇ ਕੌਣ ਸਨ। ਇਹ ਬਹੁਤ ਜ਼ਰੂਰੀ ਕਿਤਾਬਾਂ ਨੇ ਅਜਮੇਰ ਸਿੰਘ ਹੋਰਾਂ ਦੀਆਂ ਜਿਹੜੀਆਂ, ਕਿਉਂਕਿ ਮੈਂ ਜਿਹੜੀ ਵੀ ਕਿਤਾਬ ਦਾ ਜ਼ਿਕਰ ਕਰ ਰਿਹਾ ਉਹ ਕਿਤਾਬਾਂ ਦਾ ਜ਼ਿਕਰ ਕਰ ਰਿਹਾ ਜਿਹੜੀਆਂ ਮੈਂ ਖੁਦ ਪੜ੍ਹੀਆਂ ਹੋਈਆਂ ਨੇ। ਇਸ ਤੋਂ ਇਲਾਵਾ 1984 ਦਾ ਜਿਹੜਾ ਸਿੱਖ ਕਤਲੇਆਮ ਸੀਗਾ ਉਹਦੇ 'ਤੇ ਆਈ ਅਕਿਊਜ਼ ਇੱਕ ਕਿਤਾਬ ਆ, ਅੰਗਰੇਜ਼ੀ ਦੇ ਵਿੱਚ ਵੀ ਆ, ਉਹ ਪੰਜਾਬੀ ਦੇ ਵਿੱਚ ਵੀ ਆ, ਦ ਐਂਟੀ ਸਿੱਖ ਵਾਇਲੈਂਸ 1984, ਜਰਨੈਲ ਸਿੰਘ ਦੀ ਲਿਖੀ ਵੀ ਕਿਤਾਬ ਆ। ਜਰਨੈਲ ਸਿੰਘ ਜਿਹੜੇ ਆਪ ਦੇ ਵਿੱਚ ਜਿੱਤੇ ਸੀ, ਜਿਹੜੇ ਕੁਛ ਸਮਾਂ ਪਹਿਲਾਂ ਜਿਹੜੇ ਸਵਰਗਵਾਸ ਹੋ ਗਏ, ਸਰਦਾਰ ਜਰਨੈਲ ਸਿੰਘ ਪੱਤਰਕਾਰ, ਉਹਨਾਂ ਦੀ ਕਿਤਾਬ ਹੈ। ਆਪਰੇਸ਼ਨ ਬਲੂ ਸਟਾਰ ਬਾਰੇ ਜਿਹੜੀ ਮੁੱਢਲੀਆਂ ਕਿਤਾਬਾਂ ਨੇ ਉਹਨਾਂ ਦੇ ਵਿੱਚ ਇੱਕ ਕਿਤਾਬ ਹੈਗੀ ਮਿਸਿਸ ਗਾਂਧੀਜ਼ ਲਾਸਟ ਬੈਟਲ, ਇੰਦਰਾ ਗਾਂਧੀ ਦੀ ਆਖਰੀ ਲੜਾਈ, ਜਿਹੜੀ ਮਾਰਕ ਟੱਲੀ ਅਤੇ ਸਤੀਸ਼ ਜੈਕਬ ਦੋ ਬਹੁਤ ਵੱਡੇ ਪੱਤਰਕਾਰ ਸੀਗੇ ਉਸ ਵਕਤ, ਉਹਨਾਂ ਨੇ ਲਿਖੀ ਆ ਉਹ ਕਿਤਾਬ। ਉਹ ਕਿਤਾਬ ਤਾਂ ਆਮ ਤੁਹਾਨੂੰ ਬੱਸ ਅੱਡਿਆਂ 'ਤੇ ਜਾਂ ਹੋਰ ਕਿਤੇ ਵੀ ਮਿਲ ਜਾਂਦੀ ਹੈ। ਇਹ ਬਹੁਤ ਜ਼ਰੂਰੀ ਕਿਤਾਬ ਹੈ, ਪੜ੍ਹਨ ਵਾਲੀ ਕਿਤਾਬ ਹੈ। ਔਰ ਇਹ ਉਹ ਕਿਤਾਬਾਂ ਨੇ ਜਿਨ੍ਹਾਂ ਕਿਤਾਬਾਂ ਨੂੰ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਇੱਕ ਪਾਸੜ ਕਿਤਾਬਾਂ ਨੇ ਜਾਂ ਕਿਸੇ ਖਾਸ ਵਿਚਾਰਧਾਰਾ ਦੇ ਹੱਕ 'ਚ ਭੁਗਤਦੀਆਂ ਕਿਤਾਬਾਂ ਨੇ। ਇਸ ਤੋਂ ਇਲਾਵਾ ਇੱਕ ਸਰਕਾਰੀ ਅਫਸਰ ਸੀ ਉਸ ਵਕਤ, ਔਰ ਉਹ ਪੰਜਾਬੀ ਵੀ ਨਹੀਂ ਸੀਗਾ, ਉਹਦਾ ਨਾਂ ਸੀ ਮਲੋਏ ਕ੍ਰਿਸ਼ਨਾ ਧਰ। ਉਹਦੀਆਂ ਦੋ ਕਿਤਾਬਾਂ ਨੇ ਕੌੜੀ ਫਸਲ ਅਤੇ ਖੁੱਲ੍ਹੇ ਭੇਦ। ਉਹ ਦੋਨੇ ਕਿਤਾਬਾਂ ਪੰਜਾਬੀ ਦੇ ਵਿੱਚ ਮਿਲਦੀਆਂ ਨੇ ਸਾਨੂੰ, ਪੰਜਾਬੀ ਦੇ ਵਿੱਚ ਉਹਨਾਂ ਦਾ ਅਨੁਵਾਦ ਹੋਇਆ ਗਿਆ। ਕੌੜੀ ਫਸਲ ਇੱਕ ਕਿਤਾਬ ਹੈ, ਇੱਕ ਕਿਤਾਬ ਹੈ ਖੁੱਲ੍ਹੇ ਭੇਦ, ਔਰ ਲੇਖਕ ਦਾ ਨਾਂ ਹੈ ਮਲੋਏ ਕ੍ਰਿਸ਼ਨਾ ਧਰ। ਇਹ ਉਦੋਂ ਜਿਹੜਾ ਸਰਕਾਰੀ ਗੁਪਤਚਰ ਵਿਭਾਗ ਆ ਉਹਦੇ ਜੁਆਇੰਟ ਡਾਇਰੈਕਟਰ ਸੀਗੇ 1984 ਦੇ ਟਾਈਮ ਦੇ ਵਿੱਚ। ਇਸ ਕਰਕੇ ਇੱਕ ਸਰਕਾਰੀ ਬੰਦੇ ਵੱਲੋਂ, ਇੱਕ ਸਰਕਾਰੀ ਅਫਸਰ ਵੱਲੋਂ ਜਿਹੜੀਆਂ ਕਿਤਾਬਾਂ ਇਹ ਲਿਖੀਆਂ ਗਈਆਂ ਨੇ, ਇਹ ਵੀ ਬਹੁਤ ਜ਼ਰੂਰੀ ਕਿਤਾਬਾਂ ਨੇ ਉਸ ਸਮੇਂ ਦੇ ਹਾਲਾਤ ਨੂੰ ਅਸੀਂ ਜਾਣਨ ਚਾਹੀਏ ਤਾਂ। ਇਸ ਤੋਂ ਇਲਾਵਾ ਇੱਕ ਕਿਤਾਬ ਆ 1984 ਦਾ ਜਿਹੜਾ ਸਿੱਖ ਕਤਲੇਆਮ ਆ ਉਹਦੇ ਬਾਰੇ ਬਹੁਤ ਅਹਿਮ ਕਿਤਾਬ ਆ ਸਾਡੀ, ਉਹ ਹੈਗੀ ਜਦੋਂ ਇੱਕ ਰੁੱਖ ਨੇ ਦਿੱਲੀ ਹਿਲਾਈ, ਪੰਜਾਬੀ ਨਾਂ ਇਹ ਕਿਤਾਬ ਦਾ, ਇਹ ਅੰਗਰੇਜ਼ੀ 'ਚ ਵੀ ਮਿਲਦੀ ਆ। ਇਹ ਹੈਗੀ ਸਾਡੇ ਬਹੁਤ ਮਸ਼ਹੂਰ ਨਾਮਵਰ ਵਕੀਲ ਨੇ ਐਚ ਐਸ ਫੂਲਕਾ ਸਾਹਿਬ ਔਰ ਮਨੋਜ ਮਿੱਤਾ ਦੋ ਜਣਿਆਂ ਨੇ ਲਿਖੀ ਵੀ ਕਿਤਾਬ ਜਦੋਂ ਇੱਕ ਰੁੱਖ ਨੇ ਦਿੱਲੀ ਹਿਲਾਈ। ਇਹ ਦੋਨੇ ਕਿਤਾਬਾਂ ਵੀ ਪੜ੍ਹਨ ਵਾਲੀਆਂ ਨੇ। ਉਸ ਤੋਂ ਬਾਅਦ ਇੱਕ ਕਿਤਾਬ ਹੈ 1984 ਤੋਂ ਬਾਅਦ ਵਾਲਾ ਟਾਈਮ ਆ ਜਿਹੜਾ, ਜਦੋਂ ਜਿਸ ਸਮੇਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਪੁਲਿਸ ਵੱਲੋਂ ਔਰ ਇੱਕ ਹਕੂਮਤੀ ਜਿਹੜੀ ਦਹਿਸ਼ਤ ਕਰਦੀ ਸੀ ਸਾਡੀ ਨੌਜਵਾਨੀ ਨੂੰ ਖਤਮ ਕਰਨ ਦੇ ਲਈ, ਸਰਕਾਰ ਵੱਲੋਂ ਔਰ ਪੁਲਿਸ ਵੱਲੋਂ ਦੋਹਾਂ ਵੱਲੋਂ ਮਿਲ ਕੇ ਜੋ ਜ਼ੁਲਮ ਸੀਗਾ ਜਿਹੜਾ ਉਹ ਪੰਜਾਬ ਦੀ ਨੌਜਵਾਨੀ 'ਤੇ ਕੀਤਾ ਗਿਆ, ਖਾਸ ਕਰਕੇ ਸਿੱਖ ਨੌਜਵਾਨੀ 'ਤੇ, ਉਹਦੇ ਬਾਰੇ ਇੱਕ ਕਿਤਾਬ ਹੈ ਬਲਜਿੰਦਰ ਕੋਟਭਾਰਾ ਅਤੇ ਸਰਬਜੀਤ ਸਿੰਘ ਘੁਮਾਣ ਹੋਰਾਂ ਦੀ ਕਿਤਾਬ ਹੈ ਹਕੂਮਤੀ ਦਹਿਸ਼ਤਗਰਦੀ, ਉਹਦਾ ਨਾਮ ਹੈ ਹਕੂਮਤੀ ਦਹਿਸ਼ਤਗਰਦੀ, ਰੱਤ ਰੱਤੀ ਰੁੱਤ ਉਸ ਕਿਤਾਬ ਦਾ ਨਾਂ ਹੈ। ਜਿਹੜੀ ਅਮਰਿੰਦਰ ਸਿੰਘ ਹੋਰਾਂ ਵਾਲੀ, ਮੈਂ ਦੁਬਾਰੇ ਗੱਲ ਕਰਦਾ, ਕੈਪਟਨ ਅਮਰਿੰਦਰ ਸਿੰਘ ਹੋਰਾਂ ਵਾਲੀ ਜਿਹੜੀ ਕਿਤਾਬ ਹੈ ਮਹਾਰਾਜਾ ਰਣਜੀਤ ਸਿੰਘ ਬਾਰੇ ਔਰ ਖਾਲਸਾ ਰਾਜ ਬਾਰੇ, ਉਹ ਕਿਤਾਬ ਦਾ ਨਾਂ ਹੈ ਦ ਲਾਸਟ ਸਨਸੈਟ। ਇਹ ਤਕਰੀਬਨ ਸਾਰੀਆਂ ਜਿਹੜੀਆਂ ਕਿਤਾਬਾਂ ਨੇ, ਤੁਸੀਂ ਕਿਉਂਕਿ ਇਹੀ ਸਵਾਲ ਤੁਹਾਡਾ ਜਿਹੜਾ ਹੈ ਮੁੱਖ ਰੂਪ ਦੇ ਵਿੱਚ ਹੋਊਗਾ ਕਿ ਕਿਤਾਬਾਂ ਮਿਲਣਗੀਆਂ ਕਿੱਥੋਂ, ਤਾਂ ਇਹ ਕੁਛ ਕਿਤਾਬਾਂ ਨੇ ਬੇਸਿਕ ਕਿਤਾਬਾਂ ਨੇ। ਤੁਸੀਂ ਕਿਸੇ ਹੋਰ ਕਿਤਾਬ ਬਾਰੇ ਵੀ ਪੁੱਛਣਾ ਜਾਂ ਕਿਸੇ ਹੋਰ ਕਿਤਾਬ ਬਾਰੇ ਤੁਸੀਂ ਇਹ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ।
कमेंट सैक्शन दे विच। पर मुख रूप दे विच ये सारियां किताबां जिहड़ियां इन्हां चों बहुतियां किताबां जिहड़ियां अमेज़ॉन तों मिल जाणगियां। और अमृतसर भाई जीवन सिंह चतर सिंह होरां दी दुकान माई सेवा बाजार उत्थों मिल जाणगियां। बहुत सारियां किताबां ये तुहानूं सारे शहरां दे जिहड़े वड्डे बस स्टैंड आ उत्थे जिहड़ियां बुकशॉप हुंदियां उत्थों मिल जाणगियां। अगर तुसीं ये किताबां बाहर मंगाउणा चाहुंदे हो कोरियर कराउणा चाहुंदे हो तां मेरा जिहड़ा फोन नंबर मैं डिस्क्रिप्शन दे विच दिंदा उहदे ते तुसीं मैनूं मैसेज कर सकदे हो। मैं तुहानूं किसे ना किसे दुकान दा जां किसे ना किसे किताब विक्रेता दा नंबर दे दूंगा जिथों तुहानूं इह किताबां मिल जाणगियां। पर थोड़ी जी कोशिश आप करी दी हुंदी है। मैनूं कई वारी बड़ा अजीब लगता कि तुसीं हत्थ दे विच तुहाडे फोन हुंदा, तुसीं सारा दिन फोन ते मतलब कदे फेसबुक देखते हो, कदे तुसीं यूट्यूब देखते हो, कदे तुसीं इंस्टा खोलते हो, कदे तुहानूं वट्सअप आ जांदा किसी का, बहुत सारे थोड़े जो ट्विटर भी चलाते होंगे। पर जो किताब की गल आती है तो तुहानूं मतलब इदा लगता कि यार ये कित्थों मिलूगी। थोड़ा जिहा गूगल ते सर्च मार लईदा हुंदा, गूगल ते नाम लिखो किताब का, ते अगर वो किताब ऑनलाइन मिल सकती है अमेजोन तो जां किसी भी होर, क्योंकि अजकल जिन्ने भी वड्डे पबलिशर ने उन्हां दे सारिआं दीआं साइटां बणाईआं हुईआं ने, और कोई भी किताब वो जो आउंदी आ वो साइट ते पा दिंदे आ, उहदा मुल भी पा दिंदे आ, वो पबलिशर का नाम भी हुंदा। ते जदों तुसीं वो किताब का नाम लिख के गूगल ते सर्च मारोगे तो आम तुहानूं ये मिल ही जाऊगी कि वो किताब किने छापी आ, किन्ने दी आ, ते की उहदा उहदे नाल संपर्क नंबर की आ, उहनूं किवें असीं गल कर सकते हैं, उहदे नाल किवें किताब मंगवा सकते हैं। ये एक बेसिक वीडियो बनाया मैं तुहाडे लई, इहदे च मैं कोई तुहानूं बहुत औखियां किताबां जां कोई बहुत सिधांतक किताबां जां कोई बहुत जिहड़ियां अंग्रेजी जां होर भाषावां दीआं किताबां दा जिक्र नहीं कीता। इहदे च बहुत बेसिक किताबां ने, क्योंकि जे तुहानूं जिदा आप कह दिए बंदा सिंह बहादुर होर का समा पता नौजवान पीढ़ी में, फिर महाराजा रणजीत सिंह का पता, हरी सिंह नलूआ का पता, फिर उस तो अलावा जिहड़ियां ने सन 47 बारे बहुत सारिया किताबां ने जिन्हों का मैं अलग जिक्र करूँगा। वो सिर्फ सन 47 आजादी की जिहड़ी लड़ाई है उहदे बारे जिक्र करूँगा कि उस घोल जिहड़ा आजादी का घोल सी उहदे नाल संबंधित जिहड़ियां शख्सियतां ने उहनां नाल संबंधित किहड़ियां किताबां ने, उहदे लई एक अलग वीडियो बनावांगे। ये वीडियो नूं मैं थोड़ा जिहा सिख इतिहास नाल संबंधित रखिया, सिख इतिहास नाल संबंधित किताबां की गल की, और उहनां घटनावां की जिहड़ियां समें समें जिन्हां ने पंजाब नूं और सिख जगत नूं प्रभावित किया। वो चाहे 1984 का जिहड़ा हैगा वो ऑपरेशन ब्लू स्टार है, चाहे वो दिल्ली का जिहड़ा सिख विरोधी जो एक कतलेआम वो है। ये मैं सारिया गल्लां जिहड़ियां तुहाडे नाल किताबां दीआं कर रहा, मैं ये नहीं कह रहा कि सिर्फ यही किताबां वधिया ने, ये मैं तुहानूं फिर दस दिंदा, ना ही मैं तुहानूं ये कह रहा कि ये सारिया किताबां ने जिहड़ियां वो दीप सिद्धू ने पढ़ियां सी। हाँ ये गल जरूर है कि सारिया किताबां मैं जरूर पढ़िया ने, किताबां तो बहुत सारिया किताबां जिहड़ियां उन्हां दे नाल मैं जिहड़ा हैगा इतफाक भी रखदा। मैं उस उन्हां किताबां दे विच जो विचारधारा प्रगट की गई है उन्हूं मानदा भी हाँ। बहुत सारिया किताबां दे विच बहुत सारिया गल्लां वो भी ने जिन्हां नूं मैं नहीं मानदा, पर तुहानू सारिआं नूं मैं इस करके किताबां दा जिक्र कर रहा हाँ कि जिन्हां ने कोई किताब नहीं पढ़ी, जिन्हां नूं इतिहास नाल संबंधित कोई किताब नहीं पता, जिन्हां नूं बाबा बंदा बहादुर होरां तों लैके किसान अंदोलन तक जो भी साडा पंजाब दा इतिहास रहा है ना, सिखी का इतिहास रहा, उहदे नाल संबंधित बिल्कुल कोई किताब नहीं पढ़ी, उन्हां लोकां दे लई ये किताबां जिहड़ियां ने वह महत्वपूर्ण ने, उन्हां लोकां नूं ये किताबां जरूर पढ़नियां चाहीदियां ने।
ਮੈਨੂੰ ਬੜਾ ਚੰਗਾ ਲੱਗਦਾ ਜਦੋਂ ਮੇਰੇ ਤੋਂ ਤੁਸੀਂ ਪੁੱਛਦੇ ਹੋ ਕਿ ਜੋਰਾ ਦਸ ਨੰਬਰੀਆ ਜਿਹੜੀ ਕਿਤਾਬ ਆ ਉਹ ਕਿੱਥੋਂ ਮਿਲੂਗੀ। ਪਰ ਨਾਲ ਦੀ ਨਾਲ ਮੈਂ ਇਹ ਵੀ ਗੱਲ ਕਹਿ ਦਿੰਦਾ ਕਿ ਜੋਰਾ ਦਸ ਨੰਬਰੀਆ ਕੋਈ ਇਤਿਹਾਸਿਕ ਕਿਤਾਬ ਨਹੀਂ ਗੀ, ਨਾ ਹੀ ਉਹ ਦੀਪ ਸਿੱਧੂ ਦੀ ਜ਼ਿੰਦਗੀ ਨਾਲ ਸੰਬੰਧਿਤ ਕੋਈ ਕਿਤਾਬ ਆ। ਉਹ ਇੱਕ ਫਿਲਮ ਦੀ ਸਕ੍ਰਿਪਟ ਆ ਜਿਹਦਾ ਮਕਸਦ ਆ ਜਿਹੜਾ ਉਹ ਨੌਜਵਾਨਾਂ ਨੂੰ ਇਹ ਵੀ ਦੱਸਣਾ ਕਿ ਫਿਲਮ ਕਿਵੇਂ ਲਿਖੀ ਜਾਂਦੀ ਹੈ। ਨਾਲ ਦੀ ਨਾਲ ਕਿਉਂਕਿ ਉਹ ਦੀਪ ਸਿੱਧੂ ਦੀ ਫਿਲਮ ਸੀ ਅਤੇ ਦੀਪ ਸਿੱਧੂ ਦੀ ਦੇ ਜਿਹੜੇ ਬੋਲ ਬਾਣੀ ਸੀ ਉਹਦੇ 'ਚ ਉਹ ਸੰਵਾਦ ਸੀਗੇ ਜਿਹੜੇ ਉਹ ਦੀਪ ਸਿੱਧੂ ਅਕਸਰ ਬੋਲਦਾ ਸੀ ਉਹ ਇਸ ਫਿਲਮ ਦੇ ਸੀ। ਇਸ ਕਰਕੇ ਮੈਂ ਉਹ ਸਾਰੀਆਂ ਗੱਲਾਂ ਦਾ ਜਦੋਂ ਵੀ ਜ਼ਿਕਰ ਕਰਦਾ ਤਾਂ ਮੈਂ ਜੋਰਾ ਦਸ ਨੰਬਰੀਆ ਦਾ ਜ਼ਿਕਰ ਕਰਦਾ ਕਿ ਉਹ ਕਿਤਾਬ ਮੈਂ ਛਾਪਣੀ ਸੀ। ਔਰ ਇਹ ਵੀ ਮੈਂ ਦੱਸਿਆ ਹੋਇਆ ਕਿ ਉਹ ਦੀਪ ਦੇ ਜਿਉਂਦੇ ਜੀ ਹੀ ਕਿਤਾਬ ਛਪ ਜਾਣੀ ਸੀ, ਕਿਸੇ ਕਾਰਨ ਉਹ ਲੇਟ ਹੋ ਗਈ। ਮੈਂ ਇੰਨੀਆਂ ਹੀ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਤੁਹਾਡਾ ਕੋਈ ਵੀ ਸਵਾਲ ਹੋਵੇ ਕਿਤਾਬਾਂ ਬਾਰੇ ਜਾਂ ਤੁਹਾਡੀ ਕੋਈ ਹੋਰ ਵਿਚਾਰਧਾਰਾ ਹੋਵੇ ਇਹਨਾਂ ਕਿਤਾਬਾਂ ਤੋਂ ਵੱਖਰੀ ਤਾਂ ਮੈਂ ਉਹਦਾ ਵੀ ਸਵਾਗਤ ਕਰਦਾ, ਕਿਉਂਕਿ ਮੈਂ ਕਿਸੇ ਕਿਸਮ ਦੀ ਬਹਿਸ ਨਹੀਂ ਕਰਨੀ। ਮੇਰੀ ਇੱਕ ਸੋਚ ਆ, ਮੈਂ ਉਸ ਆਪਣੀ ਸੋਚ ਦੇ ਹਿਸਾਬ ਨਾਲ ਉਸ ਸੋਚ ਦੇ ਮੇਚ ਦੀਆਂ ਕਿਤਾਬਾਂ ਵੀ ਪੜ੍ਹਦਾ ਅਤੇ ਉਦੋਂ ਉਲਟ ਕਿਤਾਬਾਂ ਵੀ ਪੜ੍ਹਦਾ। ਪਰ ਕਿਸੇ ਨਾਲ ਸਿੰਘ ਵਸਾਉਣਾ ਜਿਹੜਾ ਉਹ ਮੇਰੇ ਵਿਅਕਤੀਤਵ ਦੇ ਵਿੱਚ ਸ਼ਾਮਿਲ ਨਹੀਂ ਆ। ਹਾਂ, ਵਿਚਾਰਧਾਰਕ ਉਸਾਰੂ ਜਿਹੜਾ ਹੈਗਾ ਗੱਲਬਾਤ ਆ ਉਹ ਹਮੇਸ਼ਾ ਹੁੰਦੀ ਰਹਿਣੀ ਚਾਹੀਦੀ ਹੈ। ਉਹ ਤੁਸੀਂ ਤਾਂ ਹੀ ਕਰੋਗੇ ਜੇ ਤੁਸੀਂ ਸਾਰੀਆਂ ਕਿਤਾਬਾਂ ਪੜ੍ਹੀਆਂ ਹੋਣਗੀਆਂ। ਅਤੇ ਮੈਂ ਇਹੀ ਚਾਹੂੰਗਾ ਕਿ ਅਸੀਂ ਜਦੋਂ ਦੀਪ ਸਿੱਧੂ ਦੀ ਗੱਲ ਕਰਦੇ ਹਾਂ ਜਾਂ ਦੀਪ ਸਿੱਧੂ ਦੇ ਬਾਰੇ ਨੌਜਵਾਨ ਪੀੜ੍ਹੀ ਨਾਰਾ ਲਾਉਂਦੀ ਹੈ ਕਿ ਦੀਪ ਸਿੱਧੂ ਤੇਰੀ ਸੋਚ 'ਤੇ ਪਹਿਰਾ ਦੇਵਾਂਗੇ ਠੋਕ ਕੇ, ਤਾਂ ਉਸ ਨੌਜਵਾਨ ਪੀੜ੍ਹੀ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਦੀਪ ਸਿੱਧੂ ਦੀ ਸੋਚ ਕੀ ਹੈ ਅਤੇ ਉਸ ਸੋਚ ਨੂੰ ਉਸਰਨ ਦੇ ਲਈ ਜਿਹੜੀ ਭੂਮੀ ਤਿਆਰ ਹੋਈ, ਜਿਹੜੀ ਧਰਤੀ ਤਿਆਰ ਹੋਈ, ਜਿਸ ਧਰਤੀ 'ਤੇ ਉਹ ਸੋਚ ਉਸਰੀ, ਉਸ ਧਰਤੀ 'ਤੇ ਰੁੱਖਾਂ ਵਾਂਗ ਫਸਲਾਂ ਵਾਂਗ ਜਿਹੜੀਆਂ ਕਿਤਾਬਾਂ ਮੌਲਦੀਆਂ ਨੇ, ਜਿਹੜੀਆਂ ਕਿਤਾਬਾਂ ਖੜੀਆਂ ਨੇ, ਬੋੜਾਂ ਵਰਗੀਆਂ ਕਿਤਾਬਾਂ, ਪਿੱਪਲਾਂ ਵਰਗੀਆਂ ਕਿਤਾਬਾਂ, ਕਣਕਾਂ ਵਰਗੀਆਂ ਕਿਤਾਬਾਂ, ਉਹਨਾਂ ਕਿਤਾਬਾਂ 'ਚੋਂ ਕੁਝ ਕਿਤਾਬਾਂ ਦਾ ਜ਼ਿਕਰ ਮੈਂ ਤੁਹਾਡੇ ਨਾਲ ਕੀਤਾ। ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦਾ ਜਾ ਚੱਕਾਂ। ਅਗਲੇ ਵੀਡੀਓ ਦੇ ਵਿੱਚ ਜਦੋਂ ਸਮਾਂ ਲੱਗਿਆ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।